ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਕਿ ਜਦੋਂ ਗੱਡੀ ਕੱਚੇ ਰਸਤੇ ਵਿੱਚ ਚੱਲਦੀ ਹੈ ਤਾਂ ਉਹਦੇ ਥੱਲੇੋਂ ਬਹੁਤ ਹੀ ਜ਼ਿਆਦਾ ਆਵਾਜ਼ਾਂ ਆਉਂਦੀਆਂ ਨੇ। ਸਸਪੈਂਸ਼ਨ ਦੀ ਪ੍ਰੋਬਲਮ ਹੁੰਦੀ ਹੈ। ਸਸਪੈਂਸ਼ਨ ਕੀ ਹੁੰਦਾ ਹੈ ਅਤੇ ਕੀ ਪ੍ਰੋਬਲਮ ਆਉਣ ਦੇ ਕਾਰਨ ਗੱਡੀ ਦੇ ਵਿੱਚ ਸਾਡੇ ਆਵਾਜ਼ਾਂ ਆਉਂਦੀਆਂ ਨੇ, ਇਹ ਸਾਰੀ ਤੁਹਾਡੇ ਨਾਲ ਅਸੀਂ ਗੱਲ ਕਰਾਂਗੇ। ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਅੱਜ ਅਸੀਂ। ਸਭ ਤੋਂ ਪਹਿਲਾਂ ਤਾਂ ਅਸੀਂ ਗੱਲ ਕਰਾਂਗੇ ਇਹ ਸਟੀਅਰਿੰਗ ਬਾਕਸ। ਕੋਈ ਗੱਡੀ ਅਸੀਂ ਖੋਲ੍ਹੀ ਹੋਈ ਹੈ, ਮਾਰੂਤੀ ਦੀ ਗੱਡੀ ਹੈ। ਤੁਹਾਨੂੰ ਸਟੀਅਰਿੰਗ ਬਾਕਸ ਬਾਰੇ ਜਾਣਕਾਰੀ ਦੱਸਦੇ ਹਾਂ। ਇਹ ਇਸ ਗੱਡੀ ਦਾ ਸਟੀਅਰਿੰਗ ਬਾਕਸ ਹੈ ਔਰ ਇਹ ਆਰਮ ਸਸਪੈਂਸ਼ਨ ਦੀ ਆਰਮ, ਜੋ ਕਿ ਇਹਦੀ ਇਹ ਆਰਮ ਇਸ ਜਗ੍ਹਾ ਤੋਂ ਘਸਣ ਨਾਲ ਖ਼ਰਾਬ ਹੋ ਜਾਂਦੀ ਹੈ। ਪਿੱਛੇ ਬੁਸ਼ ਵਗੈਰਾ ਪਲੇ ਆਉਣ ਦੇ ਕਾਰਨ ਇਹਦੇ ਵਿੱਚ ਆਵਾਜ਼ ਆਉਂਦੀ ਹੈ। ਸਟੀਅਰਿੰਗ ਬਾਕਸ ਇਹ ਚੀਜ਼ ਹੁੰਦੀ ਹੈ। ਇਹ ਜੋ ਸਾਈਡ 'ਤੇ ਬਾਲ ਜੁਆਇੰਟ, ਇਹ ਐਂਡ ਜੋ ਕਿ ਬਿਲਕੁਲ ਹੀ ਖ਼ਰਾਬ ਹੋ ਚੁੱਕੇ ਨੇ। ਇਹਨਾਂ ਦੇ ਵਿੱਚ ਪਲੇ ਆਉਣ ਦੇ ਕਾਰਨ ਹੀ ਗੱਡੀ ਵਿੱਚੋਂ ਆਵਾਜ਼ਾਂ ਆਉਂਦੀਆਂ ਨੇ। ਉਸ ਸਾਈਡ ਦਾ ਬਾਲ ਜੁਆਇੰਟ ਟਾਈਟ ਹੈ, ਮਗਰ ਇਸ ਸਾਈਡ ਦਾ ਬਾਲ ਜੁਆਇੰਟ ਤੁਸੀਂ ਦੇਖ ਸਕਦੇ ਹੋ, ਇਹ ਬਿਲਕੁਲ ਹੀ ਖ਼ਰਾਬ ਹੋ ਚੁੱਕਾ ਹੈ, ਜੋ ਕਿ ਇਹਦੇ ਅੰਦਰ ਪਲੇ ਆ ਚੁੱਕੇ ਘਸਣ ਦੇ ਨਾਲ। ਪਲੇ ਦੇ ਕਾਰਨ ਹੀ ਸਾਰੀ ਆਵਾਜ਼, ਜਦੋਂ ਲੋਹੇ ਨਾਲ ਲੋਹਾ ਵੱਜਦਾ ਅਤੇ ਇਹਦੇ ਵਿੱਚ ਆਵਾਜ਼ਾਂ ਆਉਂਦੀਆਂ ਨੇ। ਹੁਣ ਤੁਹਾਨੂੰ ਅਸੀਂ ਇਹਦੀ ਪਲੇ ਵਗੈਰਾ ਸਾਰਾ ਕੁਝ ਸੈੱਟ ਕਰਕੇ ਦੱਸਾਂਗੇ। ਇਹ ਇਹਦੀ ਵਰਮ ਹੈ। ਸਟੀਅਰਿੰਗ ਦੀ ਜੋ ਰੈਕ ਹੁੰਦਾ ਹੈ, ਇਸ ਤਰ੍ਹਾਂ ਹੀ ਸਟੀਅਰਿੰਗ ਕੰਮ ਕਰਦਾ ਹੈ ਗੱਡੀ ਦੇ ਅੰਦਰ। ਤੁਸੀਂ ਦੇਖ ਸਕਦੇ ਹੋ, ਇਹ ਦੇਖੋ, ਜਦੋਂ ਅਸੀਂ ਅੰਦਰੋਂ ਵੀਲ ਘੁਮਾਉਂਦੇ ਹਾਂ ਤਾਂ ਇਸ ਤਰ੍ਹਾਂ ਇਹ ਰਾਡ ਮੂਵਮੈਂਟ ਕਰਦੀ ਹੈ ਅਤੇ ਹੌਲੀ ਹੌਲੀ ਗੱਡੀ ਦੇ ਅੰਦਰ ਜਾਂਦੀ ਹੈ ਅਤੇ ਸਟੀਅਰਿੰਗ ਦੀ ਜੋ ਘੁੰਮਣ ਦਾ ਕੰਮ ਕਰਦਾ ਹੈ। ਇਹ ਦੇਖ ਸਕਦੇ ਹੋ ਤੁਸੀਂ, ਸਾਰੀਆਂ ਗੱਡੀਆਂ ਦਾ ਇਹੀ ਪ੍ਰੋਸੀਜਰ ਹੁੰਦਾ ਹੈ ਜੋ ਫਰੰਟ ਵੀਲ ਡਰਾਈਵ ਹੁੰਦੀਆਂ ਨੇ। ਕਈਆਂ ਗੱਡੀਆਂ ਵਿੱਚ ਜੋ ਸਟੀਅਰਿੰਗ ਬਾਕਸ ਹੁੰਦਾ ਹੈ ਉਹ ਗੀਅਰ ਦੇ ਟਾਈਪ ਹੁੰਦਾ ਹੈ, ਜਿਹਦੇ ਵਿੱਚ ਆਇਲ ਚੱਲਦਾ ਹੈ। ਇਹਦੇ ਵਿੱਚ ਗਰੀਸ ਚੱਲਦੀ ਹੈ। ਹੁਣ ਤੁਹਾਨੂੰ ਅੰਦਰੋਂ ਵੀ ਖੋਲ੍ਹ ਕੇ ਦੱਸਾਂਗੇ ਅਸੀਂ। ਇਹ ਅਸੀਂ ਇਹਦਾ ਬਾਲ ਜੁਆਇੰਟ ਖੋਲ੍ਹ ਰਹੇ ਹਾਂ। ਤੁਸੀਂ ਦੇਖ ਸਕਦੇ ਹੋ, ਇੱਦਾਂ ਲੌਕ ਕਰਕੇ ਅਸੀਂ ਚਾਬੀ ਨਾਲ ਇਹਦਾ ਬਾਲ ਜੁਆਇੰਟ ਜਿਹਾ ਖੋਲ੍ਹ ਦਿੱਤਾ ਹੈ। ਅਸੀਂ ਇਹ ਹੁਣ ਪੂਰਾ ਸਟੀਅਰਿੰਗ ਖੋਲ੍ਹ ਚੁੱਕੇ ਹਾਂ, ਦੇਖ ਚੁੱਕੇ ਹਾਂ। ਇਹਦੇ ਇੱਕ ਅੰਦਰ ਪਲੰਜਰ ਹੁੰਦਾ ਹੈ ਜੋ ਰੈਕ ਨੂੰ ਟਾਈਟ ਕਰਦਾ ਹੈ। ਤੁਸੀਂ ਦੇਖ ਸਕਦੇ ਹੋ, ਇਸ ਸਾਈਡ 'ਤੇ ਇੱਕ ਰੈਕ ਵਾਲਾ ਬੁਸ਼ ਹੁੰਦਾ ਹੈ ਪਲਾਸਟਿਕ ਦਾ, ਜੋ ਕਿ ਇਸ ਰੈਡ ਨੂੰ ਬੈਲੈਂਸ ਕਰਨ ਵਿੱਚ ਉਹਦੀ ਮਦਦ ਕਰਦਾ ਹੈ। ਅਗਰ ਉਹ ਬੁਸ਼ ਵੀ ਘਸਦਾ ਹੈ ਫਿਰ ਵੀ ਸਟੀਅਰਿੰਗ ਦੇ ਅੰਦਰੋਂ ਸਸਪੈਂਸ਼ਨ ਦੇ ਵਿੱਚੋਂ ਸਾਊਂਡ ਆਉਂਦੀ ਹੈ। ਅਸੀਂ ਇਸ ਚੀਜ਼ ਦੀ ਪਲੇ, ਜਿੱਦਾਂ ਇਹ ਰੈਕ ਹਿਲ ਰਹੀ ਹੈ, ਇਹਦੇ ਵਿੱਚ ਪਲੇ ਨਹੀਂ ਹੋਣੀ ਚਾਹੀਦੀ। ਇਹ ਪਲੇ ਅਸੀਂ ਠੀਕ ਕਰਨੀ ਹੈ। ਪਲੇ ਨੂੰ ਬਿਲਕੁਲ ਸਹੀ ਕਰਕੇ ਫਿਰ ਹੀ ਸਟੀਅਰਿੰਗ ਫਿੱਟ ਕਰਨਾ ਹੁੰਦਾ ਹੈ। ਇਹ ਜੋ ਵਰਮ, ਸਟੀਅਰਿੰਗ ਦੀ ਰੈਕ, ਇਸ ਤਰ੍ਹਾਂ ਇਹਦਾ ਫੰਕਸ਼ਨ ਚੱਲਦਾ ਹੈ ਸਟੀਅਰਿੰਗ ਦਾ। ਜਿਸ ਤਰ੍ਹਾਂ ਕਿ ਅਸੀਂ ਗੱਲ ਕਰ ਰਹੇ ਹਾਂ, ਅਸੀਂ ਇਹਦੇ ਬਾਲ ਜੁਆਇੰਟ ਵਗੈਰਾ ਜੋ ਚੇਂਜ ਕਰ ਦਿੱਤੇ ਨੇ, ਮਗਰ ਇਹਨਾਂ ਦੇ ਵਿੱਚ ਖਰਾਬ ਕੀ ਚੀਜ਼ ਹੁੰਦਾ ਹੈ ਉਹ ਅੱਜ ਦੇਖਦੇ ਹਾਂ ਅਸੀਂ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਇਹ ਜੋ ਗੋਲੀ, ਜੋ ਰੋਡ ਅੰਦਰੋਂ ਮੂਵਮੈਂਟ ਕਰਦੀ ਹੈ, ਦੇਖੋ, ਇਹ ਅੰਦਰੋਂ ਘਸਣ ਦੇ ਨਾਲ ਖਰਾਬ ਹੋ ਜਾਂਦੀ ਹੈ। ਸੇਮ ਪੋਜੀਸ਼ਨ ਇਹ ਐਂਡ ਦੀ ਹੁੰਦੀ ਹੈ ਅਤੇ ਵੀ ਅੰਦਰੋਂ ਘਸਣ ਦੇ ਨਾਲ ਹੀ ਖਰਾਬ ਹੋ ਜਾਂਦਾ ਹੈ। ਇਹਦੇ ਜ਼ਰੀਏ ਇੱਥੇ ਅਸੀਂ ਗਰੀਸ ਫਿਲ ਕਰਕੇ ਇਹਦੇ ਅੰਦਰ ਵਿੱਚ ਭਰ ਕੇ ਪੂਰੀ ਪੰਜੇ ਨਾਲ ਡਾਊਨ ਕਰਕੇ ਇਹਨੂੰ ਟਾਈਟ ਕਰ ਦਿਆਂਗੇ। ਇਸ ਤਰੀਕੇ ਅਸੀਂ ਇਹਦੇ ਵਿੱਚ ਗਰੀਸ ਭਰ ਕੇ, ਜਿੱਦਾਂ ਕਿ ਦੇਖ ਸਕਦੇ ਹਾਂ, ਇੱਧਰੋਂ ਗਰੀਸ ਭਰ ਕੇ ਅਸੀਂ ਇਸ ਸਾਈਡ ਤੋਂ ਬਾਹਰ ਕੱਢ ਲਈ ਹੈ। ਇਹ ਸਾਰੀ ਰੈਕ ਨੂੰ ਜੋ ਗਰੀਸ ਹੈ ਲੱਗ ਜਾਵੇਗੀ। ਜਿਸ ਟਾਈਮ ਵੀ ਇਹ ਸਟੀਅਰਿੰਗ ਦੀ ਐਡਜਸਟਮੈਂਟ ਕਰਨੀ ਹੁੰਦੀ ਹੈ, ਅਸੀਂ ਇਹ ਚੀਜ਼ ਦੇਖਣੀ ਹੁੰਦੀ ਹੈ, ਸਟੀਅਰਿੰਗ ਜਾਂ ਨਾ ਜ਼ਿਆਦਾ ਨਰਮ ਹੋਵੇ ਅਤੇ ਨਾ ਹੀ ਜ਼ਿਆਦਾ ਟਾਈਟ ਹੋਵੇ। ਅਗਰ ਸਟੀਅਰਿੰਗ ਟਾਈਟ ਹੋਵੇਗਾ ਤਾਂ ਗੱਡੀ ਚਲਾਉਣ ਵਿੱਚ ਦਿੱਕਤ ਹੋ ਜਾਂਦੀ ਹੈ। ਇਸ ਲਈ ਨਾ ਜ਼ਿਆਦਾ ਨਰਮ ਅਤੇ ਨਾ ਜ਼ਿਆਦਾ ਟਾਈਟ ਰੱਖਣਾ। ਅਗਰ ਲੂਜ਼ ਰੱਖਾਂਗੇ ਇਹਦੇ ਵਿੱਚ ਆਵਾਜ਼ ਦੀ ਪ੍ਰੋਬਲਮ ਬਣ ਜਾਏਗੀ। ਤੁਹਾਨੂੰ ਸਾਡਾ ਵੀਡੀਓ ਚੰਗਾ ਲੱਗਦਾ ਹੈ ਅਤੇ ਸਾਡੇ ਚੈਨਲ ਨੂੰ ਲਾਈਕ ਅਤੇ ਸ਼ੇਅਰ ਕਰਿਓ, ਕਮੈਂਟ ਕਰਿਓ। ਸਤਿ ਸ਼੍ਰੀ ਅਕਾਲ ਦੋਸਤੋ।